ਜਦੋਂ ਤੋਂ ਆ ਕਰੋਨਾ ਵਾਲਾ ਰੌਲਾ ਰੱਪਾ ਸ਼ੁਰੂ ਹੋਇਆ, ਆਨੇ ਬਹਾਨੇ ਸਿੱਖਾਂ ਨੂੰ ਟਾਰਗੇਟ ਕਰ ਰਹੇ ਨੇ, ਬੜੀਆਂ ਗੈਰ ਜ਼ਿੰਮੇਵਾਰ ਗੱਲਾਂ ਕਹੀਆਂ ਨੇ ਭਗਵੰਤ ਮਾਨ ਹੁਣਾਂ ਨੇ। ਉਹਨਾਂ ਨੇ ਵੀ ਆਨੇ ਬਹਾਨੇ ਹੋਲੇ ਮਹੱਲੇ ਨੂੰ ਟਾਰਗੇਟ ਕਰਕੇ ਸਿੱਖਾਂ ਤੇ ਉਂਗਲ ਚੁੱਕੀ ਆ। ਭਾਈ ਹਰਪ੍ਰੀਤ ਸਿੰਘ ਜਥੇਦਾਰ ਨੂੰ ਟਾਰਗੇਟ ਕੀਤਾ, ਹਾਲਾਂਕਿ ਬਹੁਤ ਸਾਰੀਆਂ ਗੱਲਾਂ ਤੇ ਸਾਡੇ ਭਾਈ ਹਰਪ੍ਰੀਤ ਸਿੰਘ ਨਾਲ ਮਤਭੇਦ ਹੋ ਸਕਦੇ ਨੇ। ਆਪਣੇ ਅੰਦਰ ਝਾਤੀ ਮਾਰਿਓ, ਤੁਹਾਡੇ ਅੰਦਰ ਜਿਹੜੀ ਇਹ ਤੁਸੀਂ ਗੈਰ ਜ਼ਿੰਮੇਵਾਰ ਨਾਲ ਗੱਲ ਕਹੀ ਆ, ਜਦੋਂ ਸੋਫੀ ਹੋਵੋਗੇ ਅੰਦਰ ਧਿਆਨ ਮਾਰਿਓ, ਮੈਨੂੰ ਲੱਗਦਾ ਤੁਹਾਡੀ ਵੀਡੀਓ ਵੇਖਿਓ ਚ ਲੱਗ ਨਹੀਂ ਰਿਹਾ ਵੀ ਤੁਸੀਂ ਸਹੀ ਹੋ। ਕਿਵੇਂ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਗਿਆ ਕੇਜਰੀਵਾਲ ਸਰਕਾਰ ਵੱਲੋਂ। ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਵੱਲੋਂ ਇੱਕ ਨਿੱਜੀ ਚੈਨਲ ਤੇ ਹੋਲੇ ਮੁਹੱਲੇ ਤੇ ਕੋਰੋਨਾ ਵਾਇਰਸ ਦੇ ਫੈਲਾਅ ਸੰਬੰਧੀ ਦਿੱਤੇ ਬਿਆਨ ਦੀ ਸਿੱਖ ਪ੍ਰਚਾਰਕ ਭਾਈ ਹਰਜੀਤ ਸਿੰਘ ਧਪਾਲੀ ਨੇ ਮੰਦਭਾਗਾ ਦੱਸਿਆ। ਧਪਾਲੀ ਨੇ ਕਿਹਾ, ਸਰਕਾਰੀ ਰਿਪੋਰਟ ਅਨੁਸਾਰ ਸਾਰੇ ਹੋਲੇ ਮੁਹੱਲੇ ਤੇ ਗਈਆਂ ਸੰਗਤਾਂ ਵਿੱਚੋਂ ਕੋਈ ਵੀ ਕੋਰੋਨਾ ਪੋਜ਼ਿਟਿਵ ਨਹੀਂ ਮਿਲਿਆ। ਇਸ ਦੌਰਾਨ ਕੋਈ ਲੋਕਡਾਊਨ ਨਹੀਂ ਸੀ, ਲੇਕਿਨ ਭਗਵੰਤ ਮਾਨ ਵੱਲੋਂ ਸਿੱਖੀ ਦੇ ਖਿਲਾਫ ਬਿਆਨ ਦੇ ਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਜਦੋਂ ਕਿ ਦਿੱਲੀ ਵਿੱਚ ਕੇਜਰੀਵਾਲ ਦੀ ਸਰਕਾਰ ਦੀਆਂ ਗਲਤੀਆਂ ਕਾਰਨ ਲੱਖਾਂ ਗਰੀਬ ਮਜ਼ਦੂਰਾਂ ਨੂੰ ਪਲਾਇਨ ਕਰਨ ਲਈ ਮਜਬੂਰ ਹੋਣਾ ਪਿਆ ਸੀ, ਜਿਸ ਕਾਰਨ ਦੇਸ਼ ਵਿੱਚ ਭਾਰੀ ਕੋਰੋਨਾ ਮਰੀਜ਼ਾਂ ਦੀ ਗਿਣਤੀ ਵੱਧ ਸਕਦੀ ਹੈ। ਭਗਵੰਤ ਮਾਨ ਵੱਲੋਂ ਦਿੱਤੇ ਬਿਆਨ ਦਾ ਸਿੱਖ ਸਫਾ ਵਿੱਚ ਕਾਫੀ ਵਿਰੋਧ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੋਂ ਆ ਕੋਰੋਨਾ ਵਾਲਾ ਰੌਲਾ ਰੱਪਾ ਸ਼ੁਰੂ ਹੋਇਆ ਇਸ ਬਿਮਾਰੀ ਦਾ, ਉਦੋਂ ਤੋਂ ਲੈ ਕੇ ਮੀਡੀਆ ਰਾਹੀਂ ਕੁਝ ਪੱਤਰਕਾਰ, ਕੁਝ ਗਾਉਣ ਵਾਲੇ ਆਨੇ ਬਹਾਨੇ ਸਿੱਖਾਂ ਨੂੰ ਟਾਰਗੇਟ ਕਰ ਰਹੇ ਨੇ। ਇਸੇ ਲੜੀ ਤਹਿਤ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ, ਜਿਹੜੇ ਮੌਜੂਦਾ MP ਨੇ, ਸੰਗਰੂਰ ਤੋਂ ਦੂਜੀ ਵਾਰ MP ਬਣੇ ਨੇ, ਉਹ ਇੱਕ TV ਚੈਨਲ ਤੇ ਪੱਤਰਕਾਰ ਵੀਰਾਂ ਨਾਲ ਡਿਬੇਟ ਕਰਦੇ। ਉਹਨਾਂ ਨੇ ਵੀ ਬੜੀਆਂ ਗੈਰ ਜ਼ਿੰਮੇਵਾਰ ਗੱਲਾਂ ਕਹੀਆਂ ਨੇ ਭਗਵੰਤ ਮਾਨ ਹੁਣਾਂ ਨੇ। ਉਹਨਾਂ ਨੇ ਵੀ ਆਨੇ ਬਹਾਨੇ ਹੋਲੇ ਮਹੱਲੇ ਨੂੰ ਟਾਰਗੇਟ ਕਰਕੇ ਸਿੱਖਾਂ ਤੇ ਉਂਗਲ ਚੁੱਕੀ ਆ। ਸੋ ਮੈਂ ਭਗਵੰਤ ਮਾਨ ਜੀ ਨੂੰ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਸਰਕਾਰੀ ਡਾਕਟਰ ਗਗਨਦੀਪ ਸਿੰਘ ਜਿਹੜੇ ਨੋਡਲ ਅਫਸਰ ਨੇ, ਉਹਨਾਂ ਨੇ ਨਿਊਜ਼ 18 ਤੇ ਸਟੇਟਮੈਂਟ ਦਿੱਤੀ ਆ ਕਿ ਹੋਲੇ ਮਹੱਲੇ ਤੇ ਗਿਆ ਹੋਇਆ ਕੋਈ ਵੀ ਵਿਅਕਤੀ ਕੋਰੋਨਾ ਪੋਜ਼ਿਟਿਵ ਨਹੀਂ ਹੈ। ਕਿਸੇ ਹੋਲੇ ਮਹੱਲੇ ਤੇ ਜਾਣ ਵਾਲੀ ਸੰਗਤ ਵਿੱਚੋਂ ਕਿਸੇ ਚ ਕੋਰੋਨਾ ਦਾ ਲੱਛਣ ਨਹੀਂ ਪਾਇਆ ਗਿਆ। ਨਾਲੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਹੜੀ ਤੁਸੀਂ ਇਹ ਸਟੇਟਮੈਂਟ ਦਿੱਤੀ ਆ, ਸਿੱਖਾਂ ਨੂੰ ਟਾਰਗੇਟ ਕੀਤਾ, ਭਾਈ ਹਰਪ੍ਰੀਤ ਸਿੰਘ ਜਥੇਦਾਰ ਨੂੰ ਟਾਰਗੇਟ ਕੀਤਾ, ਹਾਲਾਂਕਿ ਬਹੁਤ ਸਾਰੀਆਂ ਗੱਲਾਂ ਤੇ ਸਾਡੇ ਭਾਈ ਹਰਪ੍ਰੀਤ ਸਿੰਘ ਨਾਲ ਮਤਭੇਦ ਹੋ ਸਕਦੇ ਨੇ, ਪਰ ਆਹ ਜਿਹੜਾ ਤੁਸੀਂ ਸਵਾਲ ਉਠਾਇਆ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਸ ਦਿਨ ਹੋਲੇ ਮਹੱਲੇ ਦਾ ਇਕੱਠ ਹੋਇਆ, ਕੀ ਉਹਦੇ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਲਾਕਡਾਊਨ ਕੀਤਾ ਹੋਇਆ ਸੀ? ਫੇਰ ਤਾਂ ਤੁਸੀਂ ਕਹਿੰਦੇ ਬੋਲਦੇ ਸੋਹਣੇ ਲੱਗੋ ਵੀ ਭਾਈ ਇਹਨਾਂ ਲੋਕਾਂ ਨੇ ਜਿਹੜਾ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕਰਕੇ ਇਕੱਠ ਕੀਤਾ, ਉਦੋਂ ਤਾਂ ਕਰਫਿਊ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ, ਨਾ ਤਾਂ ਲਾਕਡਾਊਨ ਕੀਤਾ ਹੋਇਆ ਸੀ, ਤੇ ਉਹਦੇ ਨਾਲ ਨਾਲ ਹੀ ਉਹ ਤੋਂ ਬਾਅਦ ਹੋਲੀ ਵੀ ਮਨਾਈ ਗਈ, ਹੋਰ ਕਿੱਡੇ ਕਿੱਡੇ ਇਕੱਠ ਹੋਏ ਆ। ਇਸ ਲਈ ਬੇਮਤਲਬ ਗੈਰ ਜ਼ਿੰਮੇਵਾਰ ਨਾਲ ਜਿਹੜਾ ਤੁਸੀਂ ਬਿਆਨ ਦਿੱਤਾ ਨਾ, ਆਪਣੇ ਅੰਦਰ ਝਾਤੀ ਮਾਰਿਓ, ਤੁਹਾਡੇ ਅੰਦਰ ਜਿਹੜੀ ਇਹ ਤੁਸੀਂ ਗੈਰ ਜ਼ਿੰਮੇਵਾਰ ਨਾਲ ਗੱਲ ਕਹੀ ਆ, ਜਦੋਂ ਸੋਫੀ ਹੋਵੋਗੇ ਅੰਦਰ ਧਿਆਨ ਮਾਰਿਓ, ਮੈਨੂੰ ਲੱਗਦਾ ਤੁਹਾਡੀ ਵੀਡੀਓ ਵੇਖਿਓ ਚ ਲੱਗ ਨਹੀਂ ਰਿਹਾ ਵੀ ਤੁਸੀਂ ਸਹੀ ਹੋ। ਹੁਣ ਅਗਲੀ ਗੱਲ ਭਗਵੰਤ ਮਾਨ ਜੀ ਸੁਣਿਓ ਧਿਆਨ ਨਾਲ, 22 ਤਰੀਕ ਨੂੰ ਲਾਕਡਾਊਨ ਹੁੰਦਾ ਪੂਰਾ ਭਾਰਤ, 28 ਤਰੀਕ ਨੂੰ ਤੁਹਾਡੀ ਦਿੱਲੀ ਕੇਜਰੀਵਾਲ ਸਰਕਾਰ ਦੀ ਗਲਤੀ ਧਿਆਨ ਚ ਲਿਆਉਣ ਲੱਗਿਆ ਮੈਂ, ਕਿਵੇਂ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਗਿਆ ਕੇਜਰੀਵਾਲ ਸਰਕਾਰ ਵੱਲੋਂ, ਹਾਲਾਂਕਿ ਬਹੁਤ ਚੰਗੇ ਕੰਮ ਵੀ ਉਹਨਾਂ ਨੇ ਕੀਤੇ ਨੇ, ਪਰ ਮੈਂ ਆਹ ਜਿਹੜਾ ਤੁਸੀਂ ਇਹ ਇਸੇ ਭਾਸ਼ਾ ਚ ਜਵਾਬ ਦੇਣ ਲੱਗਿਆ ਜਿਹੜੀ ਤੁਸੀਂ ਭਾਸ਼ਾ ਵਰਤੀ ਆ। 22 ਤਰੀਕ ਨੂੰ ਲਾਕਡਾਊਨ ਹੋਇਆ, 28 ਮਾਰਚ ਨੂੰ ਜਦੋਂ ਕੇਂਦਰ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਲਿਖਤੀ ਰੂਪ ਚ ਦੇ ਚੁੱਕੀ ਆ ਕਿ ਜਿਹੜੀ ਮਾਈਗ੍ਰੇਟ ਲੇਬਰ ਆ, ਜਿਹੜੀ ਅਦਰ ਸਟੇਟਾਂ ਚੋਂ ਦਿੱਲੀ ਚ ਬੈਠੀ ਆ, ਉਹਦੇ ਵਿੱਚੋਂ 10 ਚੋਂ 3 ਨੂੰ ਕੋਰੋਨਾ ਹੋ ਸਕਦਾ, ਏਡੀ ਵੱਡੀ ਸਖਤ ਚੇਤਾਵਨੀ, ਏਡਾ ਕੁਝ ਸਾਹਮਣੇ ਹੋਣ ਦੇ ਬਾਵਜੂਦ ਲੱਖਾਂ ਮਜ਼ਦੂਰ ਭੁੱਖੇ ਮਰਦੇ ਦਿੱਲੀ ਸਰਕਾਰ ਨੇ, ਕੇਜਰੀਵਾਲ ਸਰਕਾਰ ਨੇ ਸੜਕਾਂ ਤੇ ਕੱਢਤੇ। ਉਹ ਤੋਂ ਬਾਅਦ ਦਿੱਲੀ ਸਰਕਾਰ ਨੇ ਆਪਣੀਆਂ ਬੱਸਾਂ ਰਾਹੀਂ ਉਹਨਾਂ ਨੂੰ ਉਹਨਾਂ ਦੇ ਸੂਬਿਆਂ ਦੇ ਬਾਰਡਰ ਤੇ ਛੱਡਤਾ। ਘੱਟੋ ਘੱਟ 2-2.5 ਲੱਖ ਬੰਦਾ ਯੂਪੀ ਦਾ ਦਿੱਲੀ ਚੋਂ ਨਿਕਲਿਆ, ਜਿਨ੍ਹਾਂ ਦੇ ਵਿੱਚੋਂ 50-60 ਹਜ਼ਾਰ ਨੂੰ ਕੋਰੋਨਾ ਹੋ ਸਕਦਾ, ਕੇਂਦਰ ਸਰਕਾਰ ਦੀ ਸੁਪਰੀਮ ਕੋਰਟ ਵਿੱਚ ਦਿੱਤੀ ਗਈ ਇਸ ਰਿਟਨ ਲਿਖਤੀ ਦੇ ਮੁਤਾਬਕ। ਤੇ ਹੁਣ ਉੱਥੇ ਤਾਂ ਜ਼ਿੰਮੇਵਾਰੀ ਨਿਭਾਉਣੀ ਬਣਦੀ ਸੀ ਇਸ ਸਮੇਂ ਤੱਕ ਕੇਜਰੀਵਾਲ ਸਰਕਾਰ ਨੂੰ, ਉਹਨਾਂ ਨੇ ਲੱਖਾਂ ਲੋਕਾਂ ਨੂੰ ਸੜਕਾਂ ਤੇ ਕੱਢਤਾ। ਇਹਦੇ ਬਾਰੇ ਤੁਹਾਡੀ ਜ਼ੁਬਾਨ ਖੁੱਲੇਗੀ, ਇਹਦੇ ਤੁਸੀਂ ਸਵਾਲ ਉਠਾਓਗੇ ਵੀ ਜਿਹੜੀ ਮਾਈਗ੍ਰੇਟ ਲੇਬਰ ਆ ਸੜਕਾਂ ਤੇ ਆਈ ਆ, ਉਹ ਚੋ 10 ਚੋਂ 3 ਨੂੰ ਕੋਰੋਨਾ ਹੋ ਸਕਦਾ, ਕੇਂਦਰ ਸਰਕਾਰ ਸੁਪਰੀਮ ਕੋਰਟ ਕਹਿ ਰਹੀ ਆ, ਤੇ ਕੇਜਰੀਵਾਲ ਨੇ ਸੜਕਾਂ ਤੇ ਕੱਢਤਾ ਉਹਨਾਂ ਨੂੰ, ਬੱਸਾਂ 'ਚ ਲੱਦ ਕੇ ਉਹ ਤੋਂ ਬਾਅਦ ਉਹ ਗਏ ਨੇ ਬਾਰਡਰ ਵਾਲੇ ਪਾਸੇ ਨੂੰ, ਤੇ ਉਥੋਂ ਯੂਪੀ ਸਰਕਾਰ 1000 ਬੱਸਾਂ 'ਚ ਉਹਨਾਂ ਨੂੰ ਲੈ ਕੇ ਗਈ ਆ, ਤੇ ਅੱਜ ਯੂਪੀ ਸਰਕਾਰ ਕਹਿ ਰਹੀ ਵੀ ਸਾਥੋਂ ਪੂਰੇ ਡਾਇਗਨੋਜ਼ ਨਹੀਂ ਹੋਏ, ਪਤਾ ਨਹੀਂ ਕਿੰਨਾ ਕੁ ਫੈਲੇਗਾ। ਆਹ ਵੱਡੀ ਗਲਤੀ ਆ, ਲਾਕਡਾਊਨ ਤੋਂ ਬਾਅਦ ਬੇਪਰਵਾਹੀ ਲਾਪਰਵਾਹੀ ਵਰਤੀ ਤੁਹਾਡੀ ਦਿੱਲੀ ਦੀ ਕੇਜਰੀਵਾਲ ਸਰਕਾਰ ਨੇ, ਤੇ ਜਦੋਂ ਹੋਲਾ ਮਹੱਲਾ ਮਨਾਇਆ ਗਿਆ ਉਦੋਂ ਲਾਕਡਾਊਨ ਨਹੀਂ ਸੀਗਾ,
ध्यान रखियो। हां गुरु का खालसा जिहड़े कार्ज कर रहे आ, 22 तरीक नूं लॉकडाउन होया, 22 तरीक नूं झुग्गियां झोपड़ियां वाले भैण भरावां तक सैनेटाइजर पहुंचाउण दा काम खालसा जी ने शुरू करता सी। ਜਦੋਂ ਬਾਕੀ ਲੀਡਰ ਲੀਡਰ ਜਮਾਤ ਤੁਹਾਡੇ ਵਰਗੇ ਲੀਡਰਾਂ ਦੀ ਜਮਾਤ ਜਦੋਂ ਫੋਟੋਆਂ ਲਵਾਉਣ ਲਈ ਹਲੇ ਫੋਟੋਆਂ ਪ੍ਰਿੰਟ ਕਰਾ ਰਹੀ ਸੀ ਤੇ 22 ਤਰੀਕ ਨੂੰ ਮੈਡੀਕਲ ਕਿੱਟਾਂ ਗੁਰੂ ਦਾ ਖਾਲਸਾ ਝੁੱਗੀਆਂ ਚੌਪੜੀਆਂ ਚ ਲੈ ਕੇ ਪਹੁੰਚ ਗਿਆ ਸੀ। ਨਿਊਯਾਰਕ ਦੇ ਮੇਅਰ ਨੇ ਕਿਹਾ ਗੁਰੂ ਦੇ ਖਾਲਸੇ ਨੂੰ ਕਿ ਆਓ, ਤੁਹਾਡੀ ਲੋੜ 28,000 ਬੰਦੇ ਦੇ ਪ੍ਰਸ਼ਾਦੇ ਦਾ ਪ੍ਰਬੰਧ ਕਰਕੇ ਦਿਓ। ਗੁਰੂ ਦਾ ਖਾਲਸਾ ਭੁੱਖਿਆਂ ਦੇ ਢਿੱਡ ਚ ਅਨਾਜ ਪਾਉਣ ਲਈ ਪਹੁੰਚ ਗਿਆ। ਜਦੋਂ ਵੱਡੇ ਵੱਡੇ ਪ੍ਰਾਈਵੇਟ ਡਾਕਟਰ ਸ਼ਟਰ ਛੁੱਟ ਕੇ ਭੱਜ ਗਏ, ਵੱਡੇ ਵੱਡੇ ਲੀਡਰ ਘਰਾਂ ਚ ਵੜ ਕੇ ਬੈਠ ਗਏ ਤੇ ਗੁਰੂ ਦਾ ਖਾਲਸਾ ਭੁੱਖਿਆਂ ਦੇ ਢਿੱਡ ਭਰ ਲਈ, ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਣ ਲਈ ਪਹੁੰਚ ਗਿਆ। ਜਦੋਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਅੱਜ ਦੀ ਘੜੀ ਚ ਵੀ ਕਹਿ ਰਹੇ ਨੇ, ਅੱਜ ਦੀ ਡੇਟ ਚ ਵੀ, ਕਿ ਡਾਕਟਰਾਂ ਦੀਆਂ ਸੇਫਟੀ ਕਿੱਟਾਂ, ਜਿਹੜੇ ਡਾਕਟਰਾਂ ਨੇ ਕੋਰੋਨਾ ਪੇਸ਼ੈਂਟ ਦਾ ਇਲਾਜ ਕਰਨਾ, ਉਹਨਾਂ ਦੀਆਂ ਸੇਫਟੀ ਕਿੱਟਾਂ ਸਾਡੇ ਕੋਲੇ ਘੱਟ ਨੇ। ਉਹਨਾਂ ਸਮਿਆਂ ਚ ਗੁਰੂ ਦਾ ਖਾਲਸਾ, ਗੁਰੂ ਦੀ ਭਰੋਸਾਈ ਸੰਸਥਾ ਖਾਲਸਾ ਏਡ, ਉਹਦੇ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਚ ਇਹ ਜਿਹੜੀਆਂ ਸੇਫਟੀ ਕਿੱਟਾਂ ਨੇ ਵੰਡੀਆਂ ਜਾ ਰਹੀਆਂ ਨੇ। ਇਹੋ ਜਿਹੇ ਕੰਮ ਕਰ ਰਿਹਾ ਗੁਰੂ ਦਾ ਖਾਲਸਾ। ਤੁਸੀਂ ਧਿਆਨ ਦਿਓ, ਆ ਰਾਧਾ ਸਵਾਮੀਆਂ ਦੇ ਜਿਹੜੇ ਮੁਖੀ ਨੇ ਉਹ ਸੜਕਾਂ ਤੇ ਘੁੰਮ ਰਹੇ ਨੇ। ਇਧਰਲੇ ਪਾਸੇ ਧਿਆਨ ਦਿਓ, ਕਨਕਾ ਕਪੂਰ ਉਹਨਾਂ ਦੇ, ਤੁਸੀਂ MP ਹੋ, ਤੁਹਾਡੀ ਆਵਾਜ਼ ਪੂਰੀ ਦੁਨੀਆਂ 'ਚ ਜਾਂਦੀ ਆ, ਸੁਣਦੇ ਹੋ, ਇਧਰ ਆਵਾਜ਼ ਉਠਾਓ। ਕਨਕਾ ਕਪੂਰ ਦੇ ਜਿਹੜੇ ਆਏ ਸੀਗੇ ਦਾਇਰੇ 'ਚ, ਉਹਨਾਂ ਦੇ ਕਿੰਨਿਆਂ ਦੇ ਹੋਏ ਨੇ ਟੈਸਟ, ਕਿਹੜੇ ਕਿਹੜੇ ਪੋਜ਼ਿਟਿਵ ਆਏ ਨੇ ਜਾਂ ਸਾਰੇ ਨੈਗੇਟਿਵ ਆਏ ਨੇ, ਇਹਨਾਂ ਗੱਲਾਂ ਦੇ ਖੁਲਾਸੇ ਕਰੋ ਤੁਸੀਂ, ਕਿਉਂਕਿ VIP ਪਰਸਨ ਸੀ ਕਨਕਾ ਕਪੂਰ ਦੇ ਸਬੰਧ 'ਚ ਆਉਣ ਵਾਲੇ। ਉਧਰਲੇ ਪਾਸੇ ਆਵਾਜ਼ ਉਠਾਓ, ਹੋਲੇ ਮਹੱਲੇ ਵੇਲੇ ਲਾਕਡਾਊਨ ਨਹੀਂ ਸੀ ਹੋਇਆ, ਹੋਲੇ ਮਹੱਲੇ ਕੋਲੇ ਕੋਈ ਬੰਦ ਨਹੀਂ ਸੀ ਹੋਇਆ ਵੀ ਖਾਲਸਾ ਨੇ, ਹੁਣ ਤੁਸੀਂ ਕਹਿੰਦੇ ਵਿਸਾਖੀ ਤੇ ਫਿਰ ਖਾਲਸਾ ਕਿਉਂ ਨੀ ਬੇਪਰਵਾਹ? ਹੁਣ ਸਰਕਾਰ ਨੇ ਹਦਾਇਤਾਂ ਕਰਤੀਆਂ, ਹਮੇਸ਼ਾ ਅਸੀਂ ਗੁਰੂ ਅੱਗੇ ਹੱਥ ਜੋੜ ਕੇ ਇਹ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਹੁਣ ਤੁਸੀਂ ਕਹਿੰਦੇ ਵਿਸਾਖੀ ਤੇ ਫਿਰ ਖਾਲਸਾ ਬੇਪਰਵਾਹ ਹੋਵੇ? ਵੀ MP ਤੁਸੀਂ ਜ਼ਿੰਮੇਵਾਰ ਹੋ, ਹੁਣ ਸਰਕਾਰ ਨੇ ਕਿਹਾ ਹੋਇਆ ਇਕੱਠ ਨਹੀਂ ਕਰਨਾ, ਅਸੀਂ ਗੁਰੂ ਦਾ ਪੰਥ, ਗੁਰੂ ਦਾ ਖਾਲਸਾ ਸਮਾਜ ਨੂੰ ਬਚਾਉਣ ਲਈ ਪੂਰਾ ਸਹਿਯੋਗ ਦੇ ਰਿਹਾ। ਸਾਡੇ ਤਾਂ ਬਾਜਾਂ ਵਾਲੇ ਸੱਚੇ ਪਾਤਸ਼ਾਹ ਦੀਆਂ ਬਖਸ਼ਾਂ, ਕਿਤੇ ਪੰਥ ਫਸੇ ਮੈਂ ਉੱਜੜਾਂ, ਮਨ ਚਾਓ ਘਨੇਰਾ, ਦੂਜੇ ਨੂੰ ਸੁੱਖ ਦੇਣ ਦੇ ਲਈ, ਦੂਜੇ ਨੂੰ ਹੱਸਦਾ ਦੇਖਣ ਲਈ ਗੁਰੂ ਦਾ ਖਾਲਸਾ ਤਾਂ ਉੱਜੜਨ ਲਈ ਤਿਆਰ ਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਗੁਰੂ ਦੀ ਰਹਿਮਤ ਆ, ਗੁਰੂ ਦੇ ਲੰਗਰਾਂ ਚੋਂ ਸਾਰੀਆਂ ਸੰਸਥਾਵਾਂ, ਹਾਲਾਂਕਿ SGPC ਦੇ ਪ੍ਰਬੰਧਕੀ ਢਾਂਚੇ ਤੇ ਬਹੁਤ ਵੱਡੇ ਸਵਾਲ ਅਸੀਂ ਵੀ ਖੜੇ ਕਰਦੇ ਹਾਂ, ਪਰ ਇਸ ਟਾਈਮ ਰੋਟੀ ਟੁੱਕ ਦਾ ਪ੍ਰਬੰਧ SGPC ਬੜੇ ਸੋਹਣੇ ਢੰਗ ਨਾਲ ਕਰ ਰਹੀ ਆ। ਬਹੁਤ ਸਾਰੀਆਂ ਗੁਰੂ ਘਰ ਨਾਲ ਸੰਬੰਧ ਸਰਾਵਾਂ ਸੀ ਜਿਹੜੀਆਂ, ਉਹ ਇੰਸੂਲੇਸ਼ਨ ਬਾੜ ਬਣਾਉਣ ਲਈ ਸਰਕਾਰ ਨੂੰ ਦਿੱਤੀਆਂ ਜਾ ਚੁੱਕੀਆਂ ਨੇ ਗੁਰੂ ਦੇ ਖਾਲਸੇ ਵੱਲੋਂ। ਇਸ ਲਈ ਅੰਦਰ ਦੀ ਜ਼ਹਿਰ ਆ ਨਾ ਜਿਹੜੀ, ਇਹ ਤੁਸੀਂ ਐ ਨਾ ਕੱਢਿਆ ਕਰੋ, ਨੰਗੇ ਹੋ ਗਏ ਤੁਸੀਂ ਇਸ ਤੁਹਾਡੀ ਕਰਤੂਤ ਨਾਲ, ਆਪਣੇ ਅੰਦਰ ਝਾਤੀ ਮਾਰਿਓ। ਤੇ ਜਿਹੜੇ ਦੂਜੇ ਮੈਂ ਕਹਾਂਗਾ MLA ਨੇ ਜਿਹੜੇ ਬਹੁਤ, ਜਿਹੜੇ ਆਮ ਆਦਮੀ ਪਾਰਟੀ ਦੇ, ਆਪਣੇ ਪ੍ਰਧਾਨ ਨੂੰ ਸਵਾਲ ਕਰਿਓ, ਸੋ ਉਹ ਆਪਣੇ ਅੰਦਰ ਝਾਤੀ ਮਾਰੋ, ਗੁਰੂ ਦਾ ਖਾਲਸਾ ਹਮੇਸ਼ਾ ਸਮਾਜ ਲਈ ਖੜਾ, ਮਨੁੱਖਤਾ ਲਈ ਖੜਾ। ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਮਤ ਦਿੱਤੀ ਹੈ, ਵਿੱਚ ਦੁਨੀਆਂ ਸੇਵ ਕਮਾਈਏ ਤਾਂ ਦਰਗਾਹ ਵੈਸਣ ਪਾਈਏ, ਕਿਸੇ ਦਾ ਬੁਰਾ ਨਹੀਂ ਚਾਹੁੰਦਾ ਗੁਰੂ ਦਾ ਖਾਲਸਾ, ਇਸ ਲਈ ਆਪਣੇ ਅੰਦਰ ਝਾਤੀ ਮਾਰਿਓ। ਇੰਨੀਆਂ ਕੁ ਬੇਨਤੀਆਂ ਮੈਂ ਕਰਨੀਆਂ ਚਾਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।